उस रात पिंड विच कुत्ते भी चुप सन, पर हवेली दे पिछे वाले खूह कोलों किसी दी हौली हौली रोण दी आवाज़ आ रही सी। बजुर्ग आखदे सन, जदों भी अद्धी रात नूं पीली लालटेन अपने आप जग पए, समझ लेना कि फकीर दा शराब फिर जाग पिया है। ਉਹ फकीर आखिर सी कौन? ਉਸ ਦੀ ਇੱਕ ਬਦਦੁਆ ਨੇ ਪੂਰੇ ਪਿੰਡ ਦੀਆਂ ਪੀੜ੍ਹੀਆਂ ਬਰਬਾਦ ਕਰ ਦਿੱਤੀਆਂ। ਪੰਜਾਬ ਦੇ ਮਾਲਵੇ ਵਾਲੇ ਪਾਸੇ ਇੱਕ ਛੋਟਾ ਜਿਹਾ ਪਿੰਡ ਹੁੰਦਾ ਸੀ। ਚਾਰੋਂ ਪਾਸੇ ਖੇਤ, ਵਿਚਕਾਰ ਪੁਰਾਣੀਆਂ ਮਿੱਟੀ ਦੀਆਂ ਗਲੀਆਂ ਤੇ ਪਿੰਡ ਦੇ ਬਾਹਰ ਇੱਕ ਟੁੱਟੀ ਹੋਈ ਹਵੇਲੀ, ਜਿਸ ਦੇ ਬਾਰੇ ਲੋਕ ਸੂਰਜ ਡੁੱਬਣ ਤੋਂ ਬਾਅਦ ਗੱਲ ਵੀ ਨਹੀਂ ਕਰਦੇ ਸਨ। ਬਜ਼ੁਰਗ ਆਖਦੇ ਸਨ, ਉਹ ਹਵੇਲੀ ਕਦੇ ਬਹੁਤ ਅਮੀਰ ਜ਼ਿਮੀਂਦਾਰ ਦੀ ਸੀ, ਪਰ ਅੱਜ ਉੱਥੇ ਸਿਰਫ ਚੁੱਪ ਰਹਿੰਦੀ ਸੀ। ऐसी चुप जो इंसान के दिल में डर पैदा कर देवे। उसे पिंड विच एक रहस्यमय फकीर आया करदा सी। लम्मा कद, चिट्टी दादी, हत्थ विच पुरानी लकड़ी ते अखां ऐदां दियां जिवें इंसान दे अंदरले राज भी पढ़ लैण। वो किसी कोलों कुछ नहीं मंगदा सी, लोग आप ही उसदे कोल दुआ लैण आउंदे सन। किसी दा बच्चा बीमार होवे, किसी दे घर लड़ाई होवे, किसी दी फसल सुक गई होवे, लोग फकीर कोल जांदे। ਤੇ ਹੈਰਾਨੀ ਦੀ ਗੱਲ ਹੈ, ਕਈ ਵਾਰ ਉਹਨਾਂ ਦੀ ਮੁਸੀਬਤ ਸੱਚਮੁੱਚ ਦੂਰ ਹੋ ਜਾਂਦੀ ਸੀ। ਹੌਲੀ ਹੌਲੀ ਲੋਕਾਂ ਦੇ ਦਿਲਾਂ ਵਿੱਚ ਉਸ ਲਈ ਇੱਜ਼ਤ ਵੀ ਬਣ ਗਈ ਤੇ ਡਰ ਵੀ। ਪਰ ਉਸ ਪਿੰਡ ਦਾ ਜ਼ਿਮੀਂਦਾਰ ਸਰਦਾਰ ਜਗਸੀਰ ਸਿੰਘ ਇਹ ਸਭ ਕੁਝ ਪਸੰਦ ਨਹੀਂ ਕਰਦਾ ਸੀ। ਉਹ ਘਮੰਡੀ ਸੀ, ਪੈਸੇ ਦੇ ਨਸ਼ੇ ਵਿੱਚ ਡੁੱਬਿਆ ਹੋਇਆ, ਤੇ ਉਸ ਨੂੰ ਲੱਗਦਾ ਸੀ ਕਿ ਪਿੰਡ ਵਿੱਚ ਉਸ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਇੱਕ ਸ਼ਾਮ ਮੀਂਹ ਪੈਣ ਵਾਲਾ ਸੀ। ਕਾਲੇ ਬੱਦਲ ਪੂਰੇ ਆਸਮਾਨ ਉੱਤੇ ਛਾ ਚੁੱਕੇ ਸਨ। ਹਵਾ ਵਿੱਚ ਅਜੀਬ ਜਿਹਾ ਡਰ ਸੀ। उस वेले फकीर जिमींदार की हवेली के दरवाजे उत्ते आया। उसने हौली आवाज़ विच कहा, अज की रात भारी है, अपने घर के दरवाजे बंद रखी। पर जगसीर सिंह हस पिया। उसने अपने नौकरां वल वेख के कहा, यह बुढ़ा लोकां नूं डरा के रोटियां खांदा है। हवेली के अंदर बैठे लोग भी हसन लग पे। फकीर कुछ पल चुप रहा, फिर उसने अपनियां डूंघियां अखां नाल जगसीर वल वेख्या। उस वेले बिजली चमकी ਤੇ ਪਹਿਲੀ ਵਾਰ ਜਗਸੀਰ ਦੇ ਚਿਹਰੇ ਉੱਤੇ ਹੌਲਾ ਜਿਹਾ ਡਰ ਨਜ਼ਰ ਆਇਆ। ਫਕੀਰ ਨੇ ਹੌਲੀ ਆਵਾਜ਼ ਵਿੱਚ ਕਿਹਾ, ਜਿਸ ਘਰ ਵਿੱਚ ਘਮੰਡ ਚੱਦ ਜਾਵੇ ਉੱਥੇ ਬਰਕਤ ਨਹੀਂ ਰਹਿੰਦੀ। ਜਗਸੀਰ ਗੁੱਸੇ ਵਿੱਚ ਆ ਗਿਆ। ਉਸਨੇ ਫਕੀਰ ਨੂੰ ਧੱਕਾ ਮਾਰ ਦਿੱਤਾ। ਬਰਸਾਤ ਸ਼ੁਰੂ ਹੋ ਗਈ ਤੇ ਫਕੀਰ ਚਿੱਕੜ ਵਿੱਚ ਡਿੱਗ ਪਿਆ। ਹਵੇਲੀ ਦੇ ਦਰਵਾਜ਼ੇ ਜ਼ੋਰ ਨਾਲ ਬੰਦ ਹੋ ਗਏ, ਪਰ ਡਿੱਗਣ ਤੋਂ ਬਾਅਦ ਵੀ ਫਕੀਰ ਹੱਸ ਰਿਹਾ ਸੀ। ਐਸੀ ਹੌਲੀ ਤੇ ਡਰਾਵਨੀ ਹਾਸੀ ਜਿਸ ਨੇ ਉੱਥੇ ਖੜੇ ਨੌਕਰਾਂ ਦੇ ਦਿਲ ਕੰਬਾ ਦਿੱਤੇ। फकीर हौली हौली खड़ा होया। उसने हवेली वाल देख के कहा, अज तो इस घर दियां कंधां रोणगियां ते इस खानदान दी हर पीढ़ी अपना पाप भुगतेगी। ये कह के वह हनेरे विच गायब हो गया। उस रात तो बाद पिंड विच अजीब घटनावां शुरू हो गईयां। सब तो पहला जगसीर दा छोटा पुत बीमार पै गया। हकीम आए, वैद आए, पर बच्चा सिर्फ एक गल आखदा रहिंदा, वो चिट्टी दादी वाला बाबा मैनू बुला रहा है। कुछ दिनों बाद वो मर गया। हवेली विच पहली बार चीकां गूंजियां, पर यह सिर्फ शुरुआत सी। रात नूं हवेली दे पिछे खूह कोलों किसी दे पैरां दीयां आवाज़ां आउण लगियां। नौकर आखदे सन, अद्धी रात नूं कोई चिट्टे कपड़िਆਂ वाला बंदा खूह कोल खड़ा रहिंदा है। एक नौकर ने सच जानण दी कोशिश की, पर अगले दिन उसकी लाश खूह विचों मिली। उस दीयां अखां खुल्लियां होईयां सन, जिवें मरण तो पहलां उसने कोई भयानक चीज़ देखी होवे। ਸੂਰਜ ਡੁੱਬਣ ਤੋਂ ਬਾਅਦ ਲੋਕ ਘਰਾਂ ਦੇ ਦਰਵਾਜ਼ੇ ਬੰਦ ਕਰ ਲੈਂਦੇ। ਬੱਚਿਆਂ ਨੂੰ ਬਾਹਰ ਜਾਣ ਤੋਂ ਰੋਕ ਦਿੱਤਾ ਗਿਆ। ਪਰ ਹਵੇਲੀ ਵਿੱਚ ਹੋ ਰਹੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਸਨ। ਜਗਸੀਰ ਦੀ ਵਹੁਟੀ ਰਾਤ ਨੂੰ ਨੀਂਦ ਵਿੱਚ ਚੀਕਣ ਲੱਗ ਪਈ। ਉਹ ਆਖਦੀ, ਕੋਈ ਹਵੇਲੀ ਦੇ ਅੰਦਰ ਤੁਰਦਾ ਰਹਿੰਦਾ ਹੈ, ਕੋਈ ਦਰਵਾਜ਼ੇ ਕੋਲ ਖੜਾ ਮੈਨੂੰ ਵੇਖਦਾ ਰਹਿੰਦਾ ਹੈ। ਇੱਕ ਰਾਤ ਉਸਨੇ ਆਪਣੇ ਕਮਰੇ ਦੀ ਕੰਧ ਉੱਤੇ ਮਿੱਟੀ ਨਾਲ ਲਿਖਿਆ ਵੇਖਿਆ, ਸ਼ਰਾਬ ਹਜੇ ਮੁੱਕਿਆ ਨਹੀਂ। ਉਸ ਤੋਂ ਬਾਅਦ ਉਹ ਕਦੇ ਠੀਕ ਨਾ ਹੋਈ। ਹੌਲੀ ਹੌਲੀ ਜਗਸੀਰ ਦਾ ਸਾਰਾ ਪਰਿਵਾਰ ਟੁੱਟਣਾ ਸ਼ੁਰੂ ਹੋ ਗਿਆ। ਫਸਲਾਂ ਸੜਨ ਲੱਗ ਪਈਆਂ, ਪਸ਼ੂ ਮਰਨ ਲੱਗ ਪਏ। ਘਰ ਵਿੱਚ ਹਰ ਵੇਲੇ ਲੜਾਈ ਰਹਿੰਦੀ, ਜਿਵੇਂ ਹਵੇਲੀ ਦੀ ਹਰ ਕੰਧ ਦੇ ਅੰਦਰ ਕੋਈ ਅਦਿੱਖ ਗੁੱਸਾ ਭਰਿਆ ਹੋਵੇ। ਸਾਲ ਲੰਘਦੇ ਗਏ, ਲੋਕਾਂ ਨੇ ਉਸ ਹਵੇਲੀ ਨੂੰ ਮਨਹੂਸ ਮੰਨ ਲਿਆ। ਪਰ ਕਹਾਣੀ ਇੱਥੇ ਖਤਮ ਨਹੀਂ ਹੋਈ। ਕਈ ਸਾਲਾਂ ਬਾਅਦ ਜਗਸੀਰ ਦਾ ਪੋਤਾ ਅਮਰਵੀਰ ਸ਼ਹਿਰ ਤੋਂ ਵਾਪਸ ਪਿੰਡ ਆਇਆ। ਉਸ ਨੂੰ ਇਹਨਾਂ ਸਾਰੀਆਂ ਘਟਨਾਵਾਂ ਉੱਤੇ ਯਕੀਨ ਨਹੀਂ ਸੀ। ਉਹ ਆਖਦਾ, ਇਹ ਸਭ ਅੰਧ ਵਿਸ਼ਵਾਸ ਹੈ। पर पिंड के बजुर्ग उसनों इक्को गल आखदे, रात नूं खूह कोल ना जाई। अमरवीर हस पैंदा। उसनों लगदा सी लोग डर करके कहानियां बनाउंदे हन। पर एक रात जदों पूरे पिंड विच बिजली गई हुई सी, उसने हवेली के पिछे एक लालटेन की रोशनी वेखी। हवा बिल्कुल चुप सी, पर लालटेन हौली हौली हिल रही सी।
ਅਮਰਵੀਰ ਉਸ ਰੌਸ਼ਨੀ ਦੇ ਪਿੱਛੇ ਤੁਰ ਪਿਆ, ਜਿਵੇਂ ਕੋਈ ਉਸ ਨੂੰ ਆਪਣੇ ਵੱਲ ਖਿੱਚ ਰਿਹਾ ਹੋਵੇ। ਖੂਹ ਕੋਲ ਪਹੁੰਚ ਕੇ ਉਸਨੇ ਇੱਕ ਬਜ਼ੁਰਗ ਆਦਮੀ ਨੂੰ ਖੜਾ ਵੇਖਿਆ। ਚਿੱਟੀ ਦਾੜੀ, ਪੁਰਾਣੇ ਕੱਪੜੇ, ਹੱਥ ਵਿੱਚ ਲੱਕੜੀ। ਅਮਰਵੀਰ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗ ਪਿਆ। ਉਸਨੇ ਹੌਲੀ ਆਵਾਜ਼ ਵਿੱਚ ਪੁੱਛਿਆ, ਤੂੰ ਕੌਣ ਹੈ? ਉਹ ਬਜ਼ੁਰਗ ਹੌਲੀ-ਹੌਲੀ ਮੁੜਿਆ। ਉਸ ਦੀਆਂ ਅੱਖਾਂ ਪੂਰੀਆਂ ਕਾਲੀਆਂ ਸਨ ਤੇ ਉਸਨੇ ਸਿਰਫ ਇੱਕ ਗੱਲ ਕਹੀ, ਪਾਪ ਦਾ ਹਿਸਾਬ ਹਲੇ ਬਾਕੀ ਹੈ। ਅਗਲੇ ਹੀ ਪਲ ਭਿਆਨਕ ਹਵਾ ਚੱਲਣ ਲੱਗ ਪਈ। ਲਾਲਟੇਨ ਬੁਝ ਗਈ ਤੇ ਪੂਰੀ ਹਵੇਲੀ ਵਿੱਚ ਕਿਸੇ ਦੇ ਚੀਕਣ ਦੀਆਂ ਆਵਾਜ਼ਾਂ ਗੂੰਜਣ ਲੱਗੀਆਂ। ਅਗਲੇ ਦਿਨ ਅਮਰਵੀਰ ਗਾਇਬ ਸੀ। ਲੋਕਾਂ ਨੇ ਹਰ ਜਗ੍ਹਾ ਲੱਭਿਆ, ਪਰ ਉਹ ਕਦੇ ਨਾ ਮਿਲਿਆ। ਸਿਰਫ ਖੂਹ ਕੋਲ ਉਸ ਦੀ ਜੁੱਤੀ ਪਈ ਮਿਲੀ। ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਉਹ ਹਵੇਲੀ ਹਮੇਸ਼ਾ ਲਈ ਛੱਡ ਦਿੱਤੀ। ਅੱਜ ਵੀ ਆਖਦੇ ਹਨ, ਬਰਸਾਤ ਵਾਲੀਆਂ ਰਾਤਾਂ ਵਿੱਚ ਉਸ ਹਵੇਲੀ ਦੇ ਪਿੱਛੇ ਪੀਲੀ ਲਾਲਟੇਨ ਆਪਣੇ ਆਪ ਜਗ ਪੈਂਦੀ ਹੈ ਤੇ ਖੂਹ ਕੋਲ ਕੋਈ ਹੌਲੀ ਆਵਾਜ਼ ਵਿੱਚ ਆਖਦਾ ਸੁਣਾਈ ਦਿੰਦਾ ਹੈ, ਪਾਪ ਦਾ ਹਿਸਾਬ ਹਲੇ ਬਾਕੀ ਹੈ।